बड़ी मार खादी उस्ताद ने मेरे उस्ताद जी मेरे तो उस्ताद जी तो जो मैं कहना सी चन्ना आ गया क्लास मेट मेरिया ओ फिर एदा सी कली दे पावे गोली मार दी। अच्छा हिंदी वाला लफ्ज निकल गया। हिंदी वाला लग जांदा सी गा ओ बड़ा बड़ी मार खादी ये गल पीछे मैं डंडे पेंदे सी मेरे। अच्छा मेरे डैडी डैडी ने ये लाइन च पाया सी क्योंकि हुण जिन्ना लाइन च पाया ही फिर वो तो किवें हुण ताने मारने कहना भी किहड़े कम्मां च पियांगा उन्हां वल्लों पूरी सपोर्ट सी। वो मेरे मौला तेरे कैसे रंग ने आ रे कई नखरियां दे नाल खांदे कई उठे मरन बिचारे। सत श्रीकाल जी, तुसी देख रहे हो प्राइम एशिया टीवी ते मैं हाँ जस्सी बराड़। अक्सर ही कहिंदे हुंदे आ संगीत रूह की खुराक हुंदा है। वह संगीत जिहड़ा तुहाडी रूह तक चला जावे, वह संगीत जिहड़ा कहिंदा हुंदा भी मरियां दे विच जान पा दिंदा है, बुझदे दीवे जगा दिंदा है। संगीत की गल करदे आ अज एक कह सकते भी छोटे जे कलाकार साडे नाल मौजूद ने। इह वैसे छोटे ने उम्र दे विच पर कलाकारी दे विच बहुत वड्डे ने। गल करदे आ राजवीर की, क्योंकि अज के समय के मैं गल करा तो राजवीर सोशल मीडिया के पूरी तरह छाया हुआ है। जिस भी रील के उपर देखते हैं तो राजवीर ही दिखाई देता है। राजवीर स्वागत है तुहाडा प्राइम एशिया से बहुत बहुत। थैंक यू। होर सेहतां ठीक ने? हाँ जी, हाँ जी। राजवीर सब तो वड्डी जेकर गल करिए सब तो शुरुआती दौर की मैं गल करा तो राजवीर नूं वैसे तो सोशल मीडिया से बहुत जानते हैं, कहिंदे राजवीर का जिहड़ा गाना है क्लासमेट वो बच्चे बच्चे की जबान के उपर है। पर राजवीर जे गल करिए पिछोकड़ की है, परिवार किवें आ, केड़ी क्लास च पढ़दे हो, उमर किन्नी है? उम्र मेरी 13 साल दी है जी। परिवार च 4 मेंबर ने जी, एक मेरा छोटा भाई ते मम्मी डैडी इक मैं जी। हां जी, ते क्लास 8 थी मेरी। राजवीर गाउण दे विच किवें शौक रुचि इधर किवें आई, क्यों शुरुआती दौर च परिवार दे विच कोई सीगा गाउंदा जां किवें इधर आई? परिवार दे विच तां नहीं सी कोई, पर मेरे डैडी दा सपना सी मैं अपने बेटे नूं ए लाइन च पाउणा। अच्छा, हां जी। पापा दा सपना सी? पर पापा दा सपना मैनूं लगदा वी तकरीबन नेड़े लाउणा शुरू कर दित्ता है जी। ते चलो आपां गलबात दा सिलसिला भी नाल रखांगे, पहला एक छोटा जिहा गीत हो जावे शुरुआती दौर दे विच, इक सानूं गीत सुणा दिओ क्योंकि बहुत सारे जिहड़े देखण वाले ने तुहानूं प्यार बहुत करदे ने। राजवीर सब तो वड्डी गल तां इह है वी इस उम्र दे विच गाउण वाले पासे सोचणा जां गाउणा तां बहुत औखा है, क्योंकि आपां कह दिंदे आ वी किसे बंदे नूं सिखाया जांदा है, किसे बंदे नूं दस्सिया जांदा है जां घराणे च इहो जिहा कुछ हुंदा है, फिर इधरले पासे आउणा किवें होया शुरुआती? अज तों 5 साल पहलां दी गल है जी। मेरे डैडी जिन्हां दी जिन्हां दा मेरी लाइफ च बहुत वड्डा योगदान आ, क्योंकि उन्हां ने मैनूं इस लाइन च पाया है। 5 साल पहलां मेरे उस्ताद जी दिलशाद खान जी जिन्ना जिन्ना कोलो मैं सीखना
ਉਹਨਾਂ ਕੋਲ ਸਿੱਖਦਾ ਮੈਂ। ਤੇ ਹੁਣ 5 ਸਾਲ ਪਹਿਲਾਂ ਮੈਨੂੰ ਕੁਛ ਨਹੀਂ ਆਉਂਦਾ ਸੀ, ਮੇਰੇ ਉਸਤਾਦ ਜੀ ਨੇ ਸਿਖਾਇਆ ਮੈਨੂੰ 5 ਸਾਲ। ਹੁਣ 5 ਸਾਲ ਤੋਂ ਬਾਅਦ ਮੈਂ ਵਾਇਸ ਆਫ ਪੰਜਾਬ ਦਾ ਆਡੀਸ਼ਨ ਦਿੱਤਾ ਸੀ ਤੇ ਫਿਰ ਇਹ ਗੱਲ ਬਣੀ। ਕਹਿੰਦੇ ਰਾਜਵੀਰ ਛੋਟਾ ਹੁੰਦਾ ਡਫਲੀ ਲੈ ਕੇ ਕਹਿੰਦੇ ਗੁਰਦੁਆਰਾ ਸਾਹਿਬ ਚ ਗਾਉਂਦਾ ਹੁੰਦਾ ਸੀ, ਤੇ ਕੀ ਗਾਉਂਦਾ ਹੁੰਦਾ ਸੀ ਉਸ ਸਮੇਂ ਚ, ਕੀ ਕਰਦਾ ਸੀਗਾ ਉਹ ਸਮੇਂ ਚ? ਮੈਂ ਗਾਣਾ ਗਾਉਂਦਾ ਸੀ ਇੱਕ ਜੀ ਆਰ ਨਾਨਕ ਪਾਰ ਨਾਨਕ। ਅੱਛਾ, ਸਭ ਦਾ ਸੁਣਾ ਦਿਓ ਫਿਰ ਜੇ ਥੋੜਾ ਜਿਹਾ ਯਾਦ ਆ ਤਾਂ, ਭਾਵੇਂ ਬਿਨਾਂ ਸੁਰਾਂ ਤੋਂ ਹੀ ਆਉਣਗੇ। ਯਾਦ ਨਹੀਂ ਹੈ ਜੀ ਸਾਨੂੰ, ਐਵੇਂ ਗਈ ਉਹ ਜੇ ਥੋੜਾ ਯਾਦ ਆ ਮੇਰੀ। ਆਰ ਨਾਨਕ ਪਾਰ ਨਾਨਕ ਸਭ ਦਾ ਏਕਮ ਕਾਰ ਨਾਨਕ, ਆਰ ਨਾਨਕ ਪਾਰ ਨਾਨਕ ਸਭ ਦਾ ਏਕਮ ਕਾਰ ਨਾਨਕ। ਅੱਛਾ, ਇਹ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਚੇਟਕ ਦੇ ਵਿੱਚ ਆਪਾਂ ਜਦੋਂ ਜਾਂਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਉੱਥੋਂ ਕੀਰਤਨ ਹੁੰਦਾ ਸੀ ਜਾਂ ਕਿਸ ਤਰ੍ਹਾਂ ਉਸੇ ਪਾਸੇ ਆਏ? ਉਦਣ ਮੈਂ ਹੀ ਜਦੋਂ ਜਾਂਦਾ ਸੀ ਸ਼ਾਮ ਸਵੇਰੇ ਜਾਂਦਾ ਸੀ, ਸਵੇਰੇ ਜਾਂਦਾ ਸੀ, ਸਵੇਰੇ ਜਦੋਂ ਮੈਂ ਡਫਲੀ ਲੈ ਕੇ ਜਾਂਦਾ ਸੀ ਨਾ, ਮੇਰੀ ਮੰਮੀ ਮੈਨੂੰ ਫੜਾਉਂਦੀ ਸੀ ਆ ਡਫਲੀ ਤਾਂ ਭੁੱਲੀ ਗਿਆ ਤੂੰ। ਅੱਛਾ, ਮੈਂ ਲੈ ਕੇ ਜਾਂਦਾ ਸੀ ਉੱਥੇ ਕੁਰਸੀਆਂ ਲੱਗੀਆਂ ਹੁੰਦੀਆਂ ਸੀ, ਕੁਰਸੀਆਂ ਤੇ ਬਹਿ ਕੇ ਉੱਥੇ ਮੈਂ ਗਾਉਂਦਾ ਹੁੰਦਾ ਸੀ, ਬਾਬਾ ਜੀ ਬੈਠੇ ਹੁੰਦੇ ਸੀ ਨਾਲ ਮੇਰੇ, ਉਹ ਥੋੜਾ ਐਪਰੀਸ਼ੀਏਟਡ ਕਰਦੇ ਸੀ ਵੀ ਹਾਂ ਗਾ ਯਾਰ। ਅੱਛਾ, ਹਾਂਜੀ। ਅੱਛਾ ਵੀ ਬਾਬਾ ਜੀ ਤੇ ਇੱਥੋਂ ਤੁਹਾਡੇ ਤੋਂ ਸੁਣਦੇ ਹੁੰਦੇ ਸੀ ਉਸ ਸਮੇਂ? ਹੁਣ ਕਿਉਂਕਿ ਗਾਣਾ ਤੁਸੀਂ ਦੇਖਿਆ ਤੁਹਾਡਾ, ਗੀਤ ਲੋਕਾਂ ਨੇ ਬਹੁਤ ਜ਼ਿਆਦਾ ਸਲਾਹਿਆ, ਕਿਉਂਕਿ ਜਦੋਂ ਸਰੋਤੇ ਸਲਾਹੁਣ ਲੱਗ ਜਾਣ, ਜ਼ਮੀਨੀ ਪੱਧਰ ਤੇ ਲੋਕ ਸੁਣਨ ਲੱਗ ਜਾਣ ਤਾਂ ਉਦੋਂ ਕਿਸ ਤਰ੍ਹਾਂ ਦਾ ਲੱਗਦਾ? ਕਿਉਂਕਿ ਜਦੋਂ ਇਹ ਗੀਤ ਤੁਹਾਡਾ ਨਵਾਂ ਆਇਆ ਕਲਾਸਮੇਟ, ਤਾਂ ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਕਲਾਸਮੇਟ ਗੀਤ ਪਹਿਲਾਂ ਵੀ ਕਿਸੇ ਸਿੰਗਰ ਵੱਲੋਂ ਗਾਇਆ ਹੋਇਆ, ਉਸ ਤੋਂ ਬਾਅਦ ਤੁਸੀਂ ਉਹਦਾ ਰੀਵਰਥ ਕੀਤਾ, ਦੁਬਾਰਾ ਉਹ ਗੀਤ ਨੂੰ ਮੈਂ ਕਹਿ ਸਕਦਾ ਵੀ ਗਾਉਣਾ ਕੀਤਾ, ਸਭ ਤੋਂ ਵੱਡੀ ਗੱਲ ਤਾਂ ਇਹ ਵੀ ਕਿਸੇ ਦਾ ਗਾਇਆ ਹੋਇਆ ਗੀਤ ਨੂੰ ਨਿਭਾਉਣਾ ਹੀ ਬਹੁਤ ਔਖਾ ਹੁੰਦਾ ਕਿਸੇ ਵੇਲੇ। ਉਦੋਂ ਸ਼ੁਰੂਆਤੀ ਦੌਰ ਕੈਸਾ ਸੀਗਾ ਜਦੋਂ ਇਸ ਗੀਤ ਬਾਰੇ ਸੋਚਿਆ ਵੀ ਯਾਰ ਇਹ ਗੀਤ ਪਹਿਲਾਂ ਗਾਇਆ ਹੋਇਆ ਫਿਰ ਮੈਂ ਇਹਨੂੰ ਗਾ ਰਿਹਾ? ਮੇਰੇ ਉਸਤਾਦ ਜੀ ਦੀ ਸਿਸਟਰ ਦਾ ਵਿਆਹ ਸੀ ਮਾਰਚ, ਜਦੋਂ ਜਿਨ੍ਹਾਂ ਨੇ ਗਾਇਆ ਹੋਇਆ ਜੀ ਕਲਾਸਮੇਟ ਗਾਣਾ, ਸ਼ਮਸ਼ੇਰ ਚੀਨਾ ਜੀ, ਉਹ ਵਿਆਹ ਤੇ ਆਏ ਸੀ, ਉਹਨਾਂ ਨੇ ਖੜਨ ਸਾਰ ਇਹ ਗਾਣਾ ਗਾਇਆ ਤੇ ਉਸਤਾਦ ਜੀ ਕਹਿੰਦੇ ਵੀ ਤੂੰ ਆਹ ਗਾਣਾ ਗਾ, ਤੂੰ ਇਹ ਵੋਇਸ ਆਫ ਪੰਜਾਬ ਦੇ ਆਡੀਸ਼ਨ ਚ ਕਹਿੰਦੇ ਗਾ। ਫਿਰ ਅਸੀਂ 3-4 ਮਹੀਨੇ ਦੀ ਤਿਆਰੀ ਕੀਤੀ ਜੀ ਪੂਰੀ ਐਨ ਵਧੀਆ ਤਰੀਕੇ ਤੇ, ਤੇ ਫਿਰ ਮੈਂ ਕਲਾਸਮੇਟ ਗਾਣਾ ਜੀ ਵੋਇਸ ਆਫ ਪੰਜਾਬ ਚ ਗਾਇਆ ਸੀ। ਚਲੋ ਆਪਾਂ ਗੱਲਬਾਤ ਦਾ ਸਿਲਸਿਲਾ ਨਾ ਰੱਖਾਂਗੇ, ਪਹਿਲਾਂ ਫਿਰ ਆਹ ਗੀਤ ਆਉਣ ਤੋਂ ਤੁਹਾਡਾ ਕਲਾਸਮੇਟ, ਕਿਉਂਕਿ ਬਹੁਤ ਜ਼ਿਆਦਾ ਪਸੰਦ ਹੈ ਕਿਉਂਕਿ ਸੁਣਿਆ ਬਹੁਤ ਜ਼ਿਆਦਾ ਗਿਆ ਤੇ ਰੀਲਾਂ ਤਾਂ ਮੈਂ ਕਹਿੰਦਾ ਵੀ ਗਿਣਤੀ ਨਹੀਂ ਕੋਈ ਜੀ। ਗਲੀ ਉੱਡ ਜੂਗੀ ਲੁਕ ਲੁਕ ਅੱਖੀਆਂ ਲਾਈਆਂ ਵੇ, ਹਰੋ ਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ, ਕਾਲਜ ਦੇ ਵਿੱਚ ਗਲੀ ਉੱਡ ਜੂਗੀ ਲੁਕ ਲੁਕ ਅੱਖੀਆਂ ਲਾਈਆਂ ਵੇ, ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਸੋਹਣਿਆ ਗੁਲਾਬੀ ਫੁੱਲ ਵਰਗਾ ਫਟਕਾਰ ਦੀ, ਉਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇ ਗੋਲੀ ਮਾਰਦੀ, ਕੱਲੀ ਦੇ ਭਾਵੇ ਗੋਲੀ ਮਾਰਦੀ, ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਆ ਗਈਆਂ ਕਲਾਸਮੇਟ ਮੇਰੀਆਂ। ਰਾਜਵੀਰ ਜਦੋਂ ਇਹ ਗੀਤ ਤੁਸੀਂ ਸੁਣਾਇਆ, ਕਹਿੰਦੇ ਵੀ ਸਾਰੇ ਖੜੇ ਹੋ ਕੇ ਗੀਤ ਨੂੰ ਸੁਣਦੇ ਹੁੰਦੇ ਸੀ, ਤੇ ਇਹਦਾ ਇੱਕ ਪਹਿਰਾ ਕੈਸਾ ਸੀ, ਕਹਿੰਦੇ ਰਿਪੀਟ ਕਰਾਇਆ ਜਾਂਦਾ ਸੀ ਵਾਰੀ ਵਾਰੀ ਵੀ ਉਹ ਦੁਬਾਰੇ ਪਹਿਰਾ ਸੁਣਾ, ਰਿਪੀਟ ਕਰਕੇ ਸਾਨੂੰ ਵੀ ਉਹ ਪਹਿਰਾ ਦੁਬਾਰੇ ਸੁਣਾ, ਵੀ ਜਿਹੜਾ ਰਿਪੀਟ ਕਰਕੇ ਕਹਿੰਦੇ ਤੁਸੀਂ ਇਹ ਦੁਬਾਰੇ ਸੁਣਾ। ਹਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ, ਕਾਲਜ ਦੇ ਵਿੱਚ ਗਲੀ ਉੱਡ ਜੂਗੀ ਲੁਕ ਲੁਕ ਅੱਖੀਆਂ ਲਾਈਆਂ, ਸੋਹਣਿਆ ਗੁਲਾਬੀ ਫੁੱਲ ਵਰਗਾ, ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂਲਾ ਕਿਤੇ ਫਟਕਾਰ ਦੀ, ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ।
गोली मार दी चन्ना आ गया क्लास मेट मेरिया वे आ गया क्लास मेट मेरिया भाई वाह आवाज भी सुरां दे उपर पकड़ भी राजवीर जदों घरे शुरुआती दौर दे विच शुरू कीता गाउणा शुरू कीता क्योंकि कहिंदे हुंदे ना फैमिली दे विच कह भी दिंदे हुंदे आ वी जवाका पढ़ ला किधर डफली चक्की फिरदा किधर बाजा चक लिया ये कहा नहीं क्योंकि तुहाडे तां कहिंदे वी परिवार दे विच भी नहीं कोई गाउंदा परिवार च गाउंदा नहीं सी पर जी परिवार वालों पूरी सपोर्ट सी मेरे डैडी ने ए लाइन च पाया सी क्योंकि हुण जिन्ना लाइन च पाया फिर ओ तां किवें हुण ताने मारनगे ना वी किहड़े कम्मां च पियांगा उन्हां वल्लों पूरी सपोर्ट सी अच्छा सुणदा कौन सी सब तों ज्यादा गीत क्योंकि जदों तैनूं कोई गीत याद आउंदा हुण राजवीर तों क्योंकि उदों हुंदा ना आपां वी मैं फलाणे नूं भज के जाके सुणावां दादी नूं सुणावां जां पापा नूं सुणावां जां मम्मी नूं सुणावां सब तों पहला गीत सुणाउंदे कीहनूं सी डैडी ने जी अच्छा जदों मैं कोई नवां गाना तैयार करदा सी सारों नूं पहला डैडी नूं सुणाउंदा सी ओ फिर थोड़ा देखदे सी वी हां पर राजवीर स्कूल भी गीत गूत गाउंदा रहिंदा सी जां किवें चलदा सी काम स्कूल च भी बहुत गीत गाउंदा हुण भी गाउंदा ਤੇ ਸਕੂਲ ਚ ਕਦੇ ਟੀਚਰ ਨੇ ਇਹ ਹੋਇਆ ਵੀ ਕਿਤੇ ਕਹਿੰਦੇ ਨੀ ਹੁੰਦੇ ਵੀ ਜੇ ਬੱਚੇ ਨੂੰ ਕੋਈ ਚੰਗੀ ਕੰਮ ਆਉਂਦਾ ਤਾਂ ਉਹਦੇ ਦੋ ਨੰਬਰ ਵਧਾ ਕੇ ਲਾ ਦਿੰਦੇ ਆ ਵੀ ਗੀਤਾਂ ਵਾਲੇ ਪਾਸੇ ਦੋ ਨੰਬਰ ਵਧਾ ਕੇ ਲਾ ਦਿੰਦੇ ਹੁਣ ਨਹੀਂ ਨਹੀਂ ਤੇ ਇੱਕ ਨਾ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਜਦੋਂ ਛੋਟੇ ਹੁੰਦੇ ਸਾਡੇ ਵੇਲੇ ਤਾਂ ਹੁੰਦਾ ਸੀ ਤੁਹਾਡੇ ਵੇਲੇ ਸ਼ਾਇਦ ਨਾ ਹੁੰਦਾ ਹੋਵੇ ਸ਼ਨੀਵਾਰ ਨੂੰ ਇੱਕ ਬਾਲ ਸਭਾ ਲੱਗਦੀ ਹੁੰਦੀ ਸੀ ਵੀ ਸ਼ਨੀਵਾਰ ਨੂੰ ਜਦੋਂ ਟਾਈਮ ਥੋੜਾ ਰਹਿ ਜਾਂਦਾ ਉਦੋਂ ਕਹਿੰਦੇ ਸੀ ਵੀ ਉੱਠ ਕੇ ਖੜੇ ਹੋ ਕੋਈ ਬੰਦਾ ਗੀਤ ਸੁਣਾ ਦੇ ਫਿਰ ਕਦੇ ਕਲਾਸ ਦੇ ਵਿੱਚ ਇਸ ਤਰ੍ਹਾਂ ਗੀਤ ਸੁਣਾਇਆ ਕਦੇ ਹਾਂਜੀ ਹਾਂਜੀ ਜਦੋਂ ਫ੍ਰੀ ਪੀਰੀਅਡ ਹੁੰਦਾ ਸੀ ਆਰਟ ਵਗੈਰਾ ਐਡਜਸਟਮੈਂਟ ਲਾ ਦਿੰਦੀ ਸੀ ਟੀਚਰਾਂ ਦੀ ਜਿਹੜੇ ਟੀਚਰ ਐਬਸੈਂਟ ਹੁੰਦੀ ਸੀ ਐਬਸੈਂਟ ਹੁੰਦੀ ਸੀ ਤੇ ਉਹਨਾਂ ਦੀ ਐਡਜਸਟਮੈਂਟ ਲਾ ਦਿੰਦੀ ਸੀ ਸਾਡੇ ਮਨਦੀਪ ਮੈਮ ਹੁੰਦੇ ਸੀਗਾ ਉਹ ਵੈਸੇ ਹੁਣ ਹਟ ਗਏ ਉਹਨਾਂ ਨੇ ਗਾਣੇ ਸੁਣਦੇ ਸੀ ਮੇਰੇ ਤੋਂ ਅੱਛਾ ਵੀ ਸਪੈਸ਼ਲ ਰਾਜਵੀਰ ਤੋਂ ਸੁਣਦੇ ਸੀ ਸਾਰਿਆਂ ਤੋਂ ਸੁਣਦੇ ਸੀ ਨਹੀਂ ਸਪੈਸ਼ਲ ਮੇਰੇ ਤੋਂ ਸੁਣਦੇ ਅੱਛਾ ਵੀ ਸਪੈਸ਼ਲ ਰਾਜਵੀਰ ਰਾਜਾ ਵੀ ਗੀਤ ਸੁਣਾਉਂਦੇ ਸੀ ਤੇ ਕਦੇ ਕਦੇ ਟੀਚਰਾਂ ਨੇ ਸੁਣਿਆ ਸੀ ਵੀ ਐਡਾ ਸਾਡਾ ਰਾਜਵੀਰ ਸਾਡੇ ਹੱਥਾਂ 'ਚ ਖੇਡਣ ਵਾਲਾ ਰਾਜਵੀਰ ਐਡਾ ਵੱਡਾ ਸਟਾਰ ਬਣ ਜਾਊਗਾ ਲੋਕਾਂ ਦੇ ਦਿਲਾਂ ਦੇ ਰਾਜ ਕਰੂਗਾ ਜੀ ਲੱਗਦਾ ਸੀ ਵੀ ਟੀਚਰਾਂ ਨੂੰ ਉਸ ਟਾਈਮ ਤਾਂ ਨਹੀਂ ਲੱਗਦਾ ਹੋਣਾ ਉਸ ਟਾਈਮ ਤਾਂ ਹੀ ਲੱਗਦਾ ਸੀ ਪਰ ਹੁਣ ਮੈਂ ਮਿਹਨਤ ਕੀਤੀ ਸੀ ਮਿਹਨਤ ਬਹੁਤ ਕੀਤੀ ਹੈ ਸਕੂਲ ਦੀ ਸਟੇਜ ਤੇ ਜਿਆਦਾ ਗਾਣਾ ਕਿਹੜਾ ਗਾਉਂਦੇ ਹੁੰਦੇ ਸੀ ਕੋਈ ਯਾਦ ਹੈ ਜਿਹੜਾ ਸਕੂਲ ਦੀ ਸਟੇਜ ਤੇ ਜਿਆਦਾ ਪਸੰਦ ਹੋਏ ਵੀ ਉਸ ਟਾਈਮ ਗਾਉਂਦੇ ਹੁੰਦੇ ਸੀ ਸਟੇਜ ਤੇ ਤਾਂ ਨਹੀਂ ਭਾਜੀ ਜਿਹੜੇ ਸਾਡੇ ਮਿਊਜ਼ਿਕ ਸਰ ਸੀ ਮਿਊਜ਼ਿਕ ਹੁਣ ਵੀ ਨੇ ਜਿਹੜੇ ਮਨਪ੍ਰੀਤ ਸਰ ਉਹ ਮੈਂ ਤਾਂ ਇੱਕ ਹੀ ਗਾਣਾ ਥੋੜਾ ਜਿਹਾ ਰਿਪੀਟ ਚ ਸੁਣਦੇ ਨੇ ਜੀ ਸੁਣਾ ਦੇ ਫਿਰ ਥੋੜਾ ਜਿਹਾ ਜੀ ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ ਹਾਂ ਆਪੇ ਮੋੜ ਗਏ ਸਾਡੀਆਂ ਨਿਸ਼ਾਨੀਆਂ ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ ਹਾਂ ਆਪੇ ਮੋੜ ਗਏ ਸਾਡੀਆਂ ਨਿਸ਼ਾਨੀਆਂ ਜਿਵੇਂ ਰਾਜ਼ੀਆਂ ਤੂੰ ਅਸਾਂ ਤੈਨੂੰ ਰੱਖਣਾ ਹਾਂ ਰਾਜ਼ੀਆਂ ਤੂੰ ਅਸਾਂ ਤੈਨੂੰ ਰੱਖਣਾ ਆ ਸਾਨੂੰ ਤੇਰੀਆਂ ਕਬੂਲ ਮੰਨੀਆਂ ਆਪੇ ਮੰਗੀਆਂ ਸਾਡੇ ਕੋਲੋਂ ਸੱਜਣਾ ਹਾਂ ਆਪੇ ਮੋੜ ਗਏ ਸਾਡੀਆਂ ਨਿਸ਼ਾਨੀਆਂ ਹਾਂਜੀ ਗਾਉਣ ਪਿੱਛੇ ਕਦੇ ਕੁੱਟ ਪਈ ਮੰਮੀ ਨੇ ਕਿਹਾ ਹੋਵੇ ਜਾਂ ਪਾਪਾ ਨੇ ਕਿਹਾ ਹੋਵੇ ਵੀ ਹੁਣ ਛੱਡ ਦੇ 10 ਮਿੰਟ ਤੂੰ ਹੋਰ ਕੰਮ ਕਰ ਲਾ ਪੜ੍ਹਾਈ ਵੀ ਕਰ ਲਾ ਕੋਈ ਇਹੋ ਜਿਹਾ ਦਿਨ ਆਇਆ ਕੋਈ ਨਹੀਂ ਨਹੀਂ ਘਰੇ ਝਿੜਕਾਂ ਤਾਂ ਪੈਂਦੀਆਂ ਹੋਣੀਆਂ ਕਦੇ ਨਾ ਕਦੇ ਜਦੋਂ ਜਦੋਂ ਪੜ੍ਹਾਈ ਛੱਡ ਕੇ ਰਾਜਵੀਰ ਹੁਣ ਬੁਲੰਦੀਆਂ ਨੂੰ ਛੋ ਰਹੇ ਹੋ ਕਿਉਂਕਿ ਬਹੁਤ ਸਾਰੇ ਦੋਸਤ ਮਿੱਤਰ ਹੁੰਦੇ ਆ ਉਹਨਾਂ ਦਾ ਰੁਝਾਨ ਹੁਣ ਰਾਜਵੀਰ ਪ੍ਰਤੀ ਕਿਹੋ ਜਿਹਾ ਉਹੋ ਜਿਹਾ ਹੀ ਹੈ ਜੇ ਕੁਛ ਬਦਲਿਆ ਮਜਾਜ ਲੱਗਦਾ ਕੁਛ ਥੋੜਾ ਜਿਹਾ ਬਦਲਿਆ ਹੁੰਦਾ ਜੀ ਅੱਛਾ ਹਾਂਜੀ ਪਹਿਲਾਂ ਥੋੜੇ ਜਿਹੇ ਮੇਰੇ ਜਿਹੜੇ ਦੋਸਤ ਸੀ ਨਾ ਥੋੜੇ ਜਿਹੇ ਮੇਰੇ ਨਾਲ ਅਨਕੰਫਰਟੇਬਲ ਫੀਲ ਕਰਦੇ ਸੀ ਅੱਛਾ ਹੁਣ ਥੋੜਾ ਹੁੰਦਾ ਨੀ ਕੰਫਰਟੇਬਲ ਜਦੋਂ ਨਾਲ ਹੀ ਬਹਿ ਕੇ ਕਹਿੰਦੇ ਨੇ ਵੀ ਗਾਣਾ ਸੁਣਾ ਯਾਰ ਕੋਈ ਅੱਛਾ ਨਹੀਂ ਪਹਿਲਾਂ ਅਨਕੰਫਰਟ ਕਿਉਂ ਕਰਦੀ ਸੀ ਉਹ ਕਿਉਂ ਬਸ ਪਤਾ ਨਹੀਂ ਉਹ ਤਾਂ ਮੈਨੂੰ ਵੀ ਨਹੀਂ ਪਤਾ ਜੀ ਅੱਛਾ ਬਸ ਉਦਾਂ ਹੀ ਬਸ ਬੈਂਦੇ ਬੁੰਦੇ ਘੱਟ ਹੀ ਸੀ ਮੇਰੇ ਨਾਲ ਹਾਂਜੀ ਹੁਣ ਸਾਰੇ ਫਿਰ ਦੋਸਤ ਮਿੱਤਰ ਵੱਧ ਗਏ ਹੋਣੇ ਤੇ ਕਦੇ ਇਹ ਹੋਇਆ ਵੀ ਰਾਜਵੀਰ ਇੱਥੋਂ ਜਾ ਰਿਹਾ ਹੋਵੇ ਸਕੂਲ ਜਾ ਰਿਹਾ ਹੋਵੇ ਬੈਗ ਲੈ ਕੇ ਆਪਦਾ ਤੇ ਰਾਜਵੀਰ ਨੂੰ ਰਸਤੇ 'ਚ ਰੋਕ ਕੇ ਕਿਸੇ ਨੇ ਕਿਹਾ ਹੋਵੇ ਰਾਜਵੀਰ ਤੂੰ ਉਹ ਜਿਹਦਾ ਉਹ ਗੀਤ ਬਹੁਤ ਮਸ਼ਹੂਰ ਹੈ ਇਹੋ ਜਿਹਾ ਕੋਈ ਵਾਕਿਆ ਹੋਇਆ ਸਕੂਲ ਤਾਂ ਨਹੀਂ ਪਰ ਟਿਊਸ਼ਨ ਨਾਲ ਜਦੋਂ ਟਿਊਸ਼ਨ ਜਾ ਰਹੇ ਸੀ ਉਦੋਂ ਹੋਇਆ ਸੀ ਹਾਂ ਕੀ ਕਹਿੰਦੇ ਇੱਕ ਮਤਲਬ ਬਜ਼ੁਰਗ ਜਾ ਰਹੀ ਸੀਗਾ ਮੈਂ ਜਾ ਰਿਹਾ ਸੀ ਇੱਦਾਂ ਹੀ ਬਸ ਮਸਤ ਮਾਹੌਲ 'ਚ ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਸੀ ਤੇ ਇੱਧਰਲੇ ਪਾਸੇ ਉਹ ਕਹਿੰਦੇ ਵੀ ਹਾਂ ਯਾਰ ਤੂੰ ਉਹੀ ਮੁੰਡਾ ਹੈ ਜਿਹੜਾ ਗਾਉਣਾ ਹੈ ਮਹਾਂ ਹਾਂਜੀ ਹਾਂ
ਤੇ ਉਹ ਕਹਿੰਦੇ ਮੈਂ ਤੈਨੂੰ ਯਾਰ ਟੀਵੀ ਚ ਦੇਖਿਆ ਸੀ ਤੇ ਮੋਬਾਈਲ ਚ ਦੇਖਿਆ ਸੀ ਕਹਿੰਦੇ ਤੂੰ ਬਹੁਤ ਸੋਹਣਾ ਗਾਉਂਦਾ ਮਾਜੀ ਥੈਂਕ ਯੂ ਫਿਰ ਬੜੀ ਖੁਸ਼ੀ ਹੋਈ ਹੋਣੀ ਹੈ ਨਾ ਬਹੁਤ ਖੁਸ਼ੀ ਹੋਈ ਸੀ ਜਦ ਹੁਣ ਰਾਹ ਜਾਂਦੇ ਨੂੰ ਬੰਦਾ ਘੇਰ ਲੇਗਾ ਕਹਿੰਦਾ ਵੀ ਤਾਰੀਫ ਕਰੇ ਬੰਦੇ ਦੀ ਹੁਣ ਖੁਸ਼ੀ ਤਾਂ ਹੋ ਗਈ ਹੋਈ ਕਿਤੇ ਰਾਜਵੀਰ ਤਾਂ ਨਹੀਂ ਆਇਆ ਕਹਿੰਦਾ ਜੀ ਮੇਰੇ ਵਰਗਾ ਕੋਈ ਕਹਿ ਦਿੰਦਾ ਵੀ ਰਾਜਵੀਰ ਅੱਜ ਫੋਟੋ ਖਿਚਾਈਏ ਤੁਹਾਡੇ ਨੇ ਫੋਟੋ ਖਿਚਾਉਣੀ ਰਾਜਵੀਰ ਕਹਿੰਦਾ ਵੀ ਮੇਰੇ ਕੋਲ ਸਮਾਂ ਹੈ ਨਹੀਂ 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 ਅੱਛਾ ਨਹੀਂ ਫੋਟੋ ਫਿਰ ਖਿਚਾਉਂਦੇ ਨੇ ਲੋਕ ਕਿਸ ਤਰ੍ਹਾਂ ਮਿਲਦੇ ਨੇ ਮਿਲਦੇ ਨੇ ਜੀ ਇੱਕ ਦਿਨ ਮੋਮਸ ਖਾਣ ਗਿਆ ਸੀ ਮੈਂ ਉੱਥੇ ਮੁੰਡੇ ਨੇ ਫੋਟੋ ਖਿਚਾਈ ਸੀ ਅੱਛਾ ਹਾਂਜੀ ਰਾਜਵੀਰ ਜਦੋਂ ਹੁਣ ਪਰਿਵਾਰ ਦੇ ਨਾਲ ਜਾਂਦੇ ਹੋ ਰਿਸ਼ਤੇਦਾਰੀ ਜੀ ਦੇ ਵਿੱਚ ਵੀ ਜਾਂਦੇ ਹੋਵੋਗੇ ਰਿਸ਼ਤੇਦਾਰੀਆਂ ਦਾ ਕਿਵੇਂ ਰੁਝਾਨ ਕਿਸ ਤਰ੍ਹਾਂ ਰਾਜਵੀਰ ਪ੍ਰਤੀ ਕੀ ਸੋਚਦੇ ਨੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਸਾਰੇ ਨੇੜੇ ਨੇੜੇ ਰਹਿਣ ਵਾਲੇ ਕੀ ਸੋਚਦੇ ਨੇ ਰਿਸ਼ਤੇਦਾਰ ਜੀ ਪਹਿਲਾਂ ਵੀ ਵਧੀਆ ਸੋਚਦੇ ਸੀ ਤੇ ਹੁਣ ਵੀ ਵਧੀਆ ਸੋਚਦੇ ਨੇ ਉਹ ਤਾਂ ਮੇਰੇ ਲਈ ਬੈਸਟ ਵਿਸ਼ ਮੰਗਦੇ ਨੇ ਵੀ ਹਾਂ ਇਹ ਉੱਠੇਗਾ ਉਹ ਉਹਨਾਂ ਦੇ ਉਹਨਾਂ ਨੂੰ ਮੇਰੇ ਤੋਂ ਬਹੁਤ ਉਮੀਦਾਂ ਨੇ ਵੀ ਹਾਂ ਯਾਰ ਕੋਈ ਤਾਂ ਸਾਡੇ ਹਨਾ ਪਰਿਵਾਰ ਤੋਂ ਹੋਵੇਗਾ ਜਿਹਦਾ ਨਾਮ ਬਣੇ ਉਹਨਾਂ ਪ੍ਰਤੀ ਮੇਰੇ ਲਈ ਬਹੁਤ ਪਿਆਰ ਹੋਏਗਾ ਉਹ ਵੀ ਮੇਰੇ ਲਈ ਬੈਸਟ ਦੁਆਵਾਂ ਮੰਗਦੇ ਨੇ ਬੈਸਟ ਵਿਸ਼ ਮੰਗਦੇ ਨੇ ਤਾਂ ਮਤਲਬ ਹੁਣ ਵਿਆਹ ਵਾਲੇ ਕਾਰਡ ਵੀ ਦੋ ਆਇਆ ਕਰਨਗੇ ਰਾਜਵੀਰ ਦੇ ਘਰੇ ਇੱਕ ਤਾਂ ਪਰਿਵਾਰ ਲਈ ਇੱਕ ਰਾਜਵੀਰ ਲਈ ਕਿਉਂਕਿ ਫਿਰ ਖਾੜਾ ਤਾਂ ਹੁਣ ਕਿਤੇ ਨਾ ਕਿਤੇ ਰਾਜਵੀਰ ਦਾ ਹੀ ਲੱਗਿਆ ਕਰਨਾ ਹਰੀ ਜਗ੍ਹਾ ਦੇ ਉੱਪਰ ਇਹ ਕਹਿੰਦੇ ਵੀ ਰਾਜਵੀਰ ਕਹਿੰਦੇ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਨਾਮ ਹੀ ਤੁਹਾਡਾ ਰਾਜਵੀਰ ਹੈ ਲੋਕਾਂ ਦੇ ਦਿਲਾਂ ਤੇ ਰਾਜ ਹੀ ਇਸ ਤਰੀਕੇ ਨਾਲ ਕੀਤਾ ਸੰਗੀਤ ਰੂਪੀ ਕਹਿ ਸਕਦੇ ਹਾਂ ਉਸ ਰੂਪ ਦੇ ਵਿੱਚ ਰਾਜ ਕੀਤਾ ਕਿਉਂਕਿ ਇੱਕ ਨਾ ਹਰ ਬੰਦੇ ਦੀ ਸੋਚ ਹੁੰਦੀ ਹੈ ਵੀ ਯਾਰ ਮੈਂ ਫਲਾਣੇ ਵਰਗਾ ਬਣਨਾ ਮੈਂ ਫਲਾਣੇ ਸਿੰਗਰ ਨੂੰ ਸੋਚਦਾ ਦਲ ਦੇ ਵਿੱਚ ਕਿਸ ਸਿੰਗਰ ਪ੍ਰਤੀ ਤੁਹਾਡੀ ਜ਼ਿਆਦਾ ਪਿਆਰ ਸੀ ਜ਼ਿਆਦਾ ਪਿਆਰ ਹੀ ਉਸਤਾਦ ਮੁਸ਼ਫਤ ਅਲੀ ਖਾਨ ਸਾਹਿਬ ਜੀ ਉਹਨਾਂ ਵਰਗਾ ਹੀ ਮੈਂ ਬਣ ਤਾਂ ਨਹੀਂ ਚਾਹੁੰਦਾ ਬਣਨਾ ਮਤਲਬ ਬਣ ਨਹੀਂ ਸਕਦਾ ਜੀ ਪਰ ਜੇ ਆਪਾਂ ਉਹਨਾਂ ਦੇ 70% ਵੀ ਲਵੇ ਆ ਗਏ ਤਾਂ ਮੇਰੇ ਲਈ ਬਹੁਤ ਵੱਡੀ ਅਚੀਵਮੈਂਟ ਹੈ ਜੀ ਹਾਂਜੀ ਤੇ ਇਹ ਫਿਰ ਗਾਣਾ ਕਿਹੜਾ ਮਤਲਬ ਉਹਨਾਂ ਦਾ ਜ਼ਿਆਦਾ ਗੀਤ ਜਿਹੜਾ ਕਿ ਜ਼ਿਆਦਾ ਪਸੰਦ ਜਾਂ ਕੋਈ ਕਵਾਲੀ ਹੋਈ ਕਿਉਂਕਿ ਉਹਨਾਂ ਦੀਆਂ ਕਵਾਲੀਆਂ ਐਸੀਆਂ ਸੀਗੀਆਂ ਕਹਿੰਦੇ ਵੀ ਅੱਜ ਵੀ ਉਹ ਰੀਮੇਕ ਕਰ ਕਰਕੇ ਉਵੇਂ ਚੱਲੀ ਜਾਂਦੀਆਂ ਸੁਣਾ ਦਿਓ ਜੇ ਕੋਈ ਹੈਗੀ ਹੈ ਤਾਂ ਬਹੁਤ ਵਧੀਆ ਤਰੀਕੇ ਜੀ ਰਾਜਵੀਰ ਹੁਣ ਅੱਗੇ ਏਮ ਕੀ ਬਣਾਇਆ ਹੈ ਸੰਗੀਤ ਦੇ ਵਿੱਚ ਹੀ ਅੱਗੇ ਪੈਰ ਪੁੱਟਣੇ ਆ ਜਾਂ ਕੋਈ ਹੋਰ ਵੀ ਏਮ ਹੁੰਦਾ ਕਿਉਂਕਿ ਘਰ ਦੇ ਕਹਿੰਦੇ ਹੁੰਦੇ ਵੀ ਮੁੰਡਾ ਸਾਡਾ ਡਾਕਟਰ ਬਣੇ ਤੇ ਮੁੰਡਾ ਕਹਿੰਦਾ ਹੁੰਦਾ ਵੀ ਮੈਂ ਤਾਂ ਹੋਰ ਹੀ ਪਾਸੇ ਚੱਲਿਆ ਕਿਹੜੇ ਪਾਸੇ ਜ਼ਿਆਦਾ ਰੁਝਾਨ ਕਿਹੜੇ ਪਾਸੇ ਆ ਸਿੰਗਿੰਗ ਪਾਸੇ ਵੀ ਪਰ ਸਟੱਡੀ ਨਾਲ ਕੁਛ ਵੀ ਨਹੀਂ ਹੈ ਜੀ ਜੇ ਆਪਾਂ ਸਟੱਡੀ ਕਰੀਏ ਜ਼ਿਆਦਾ ਤਾਂ ਉਹਦੇ ਚ ਵੀ ਆਪਾਂ ਨੂੰ ਬੈਨੀਫਿਟ ਮਿਲਦੇ ਨੇ ਦੋਨਾਂ ਪਾਸੇ ਬੈਨੀਫਿਟ ਹੈ ਜੀ ਮੈਂ ਦੋਨਾਂ ਪਾਸੇ ਜਾਊਂਗਾ ਸਟੱਡੀ ਵੀ ਕਰਨੀ ਆਪਾਂ ਸਚਿਨ ਸਰ ਵੀ ਕਹਿੰਦੇ ਹੁੰਦੇ ਨੇ ਵੀ ਸਟੱਡੀ ਨਾਲ ਕੁਛ ਵੀ ਨਹੀਂ ਹੈਗਾ ਜੇ ਆਪਾਂ ਸਟੱਡੀ ਨਾ ਕਰੀਏ ਤਾਂ ਕੁਛ ਨਹੀਂ ਹੈਗਾ ਗਾ ਦੋਨਾਂ ਪਾਸੇ ਮੈਂ ਰੁਝਾਵ ਜ਼ਿਆਦਾ ਰੱਖੂੰਗਾ ਜੀ ਕੀ ਕਰਨਾ ਕੀ ਹੈ ਅੱਗੇ ਕੀ ਸੋਚਿਆ ਕੀ ਹੈ ਸੋਚਿਆ ਜੀ ਮੈਂ ਇੱਕ PhD ਕਰਕੇ ਇੱਕ ਵਧੀਆ ਆਰਟਿਸਟ ਇੱਕ ਸਿੰਗਰ ਬਣੂੰਗਾ ਜੀ ਵੈਸੇ ਜੇ ਗੱਲ ਕਰੀਏ ਤਾਂ PhD ਬਹੁਤ ਘੱਟ ਸਿੰਗਰਾਂ ਨੇ ਕੀਤੀ ਹੁਣ ਡਾਕਟਰ ਨਾਲ ਨਵਾ ਦੇਣਾ ਨਾਮ ਦੇ ਹੈ
ਕਹਿੰਦੇ ਹੁੰਦੇ ਵੀ ਡਾਕਟਰ ਸਤਿੰਦਰ ਸਰਤਾਜ ਜੀ ਉਹਨਾਂ ਦਾ ਨਾਮ ਇੱਕ ਪੀਐਚਡੀ ਕਰਕੇ ਨਾਲ ਲੱਗਦਾ ਤੇ ਫਿਰ ਰਾਜਵੀਰ ਵੀ ਫਿਰ ਡਾਕਟਰ ਲਗਵਾਉਣਾ ਚਾਹੁੰਦਾ ਨਾਂ ਦੇ ਨਾਲ ਤੇ ਰਾਜਵੀਰ ਹੁਣ ਜੇ ਸਭ ਤੋਂ ਵੱਡੀ ਗੱਲ ਕਰੀਏ ਤਾਂ ਉਸਤਾਦ ਦੀ ਕਿਉਂਕਿ ਉਸਤਾਦ ਤੁਹਾਡੇ ਨੇ ਉਹ ਤੁਹਾਨੂੰ ਬਹੁਤ ਲੀਹਾਂ ਦੇ ਵਿੱਚ ਅੱਗੇ ਲੈ ਕੇ ਗਏ ਨੇ ਪਰ ਜੇ ਮੈਂ ਗੱਲ ਕਰਾਂ ਤਾਂ ਹਰ ਇੱਕ ਸਿਸਟਮ ਦਾ ਨਾ ਇੱਕ ਕਹਿੰਦੇ ਟੀਮ ਵਰਕ ਹੁੰਦਾ ਹੁਣ ਤੁਹਾਡੀ ਟੀਮ ਕਿਹੜੀ ਹੈ ਵੀ ਜਿਹੜੀ ਤੁਹਾਨੂੰ ਪੁਸ਼ ਕਰਦੀ ਹੈ ਤੁਹਾਡਾ ਸਿਸਟਮ ਕਿਹੜਾ ਤੁਹਾਨੂੰ ਪੁਸ਼ ਕਰਦਾ ਵੀ ਕਿੰਨੇ ਬੰਦੇ ਆ ਜਿਹੜੇ ਤੁਹਾਡੇ ਰਾਜਵੀਰ ਦੇ ਪਿੱਛੇ ਖੜ ਕੇ ਟੀਮ ਬਣ ਜਾਂਦੇ ਆ ਟੀਮ ਸਾਡੀ ਹੈਗੀ ਹੈ ਸ਼ੀਤਲ ਮਿਊਜ਼ਿਕ ਅਕੈਡਮੀ ਦੀ ਟੀਮ ਜਿਹੜੀ ਜਿੰਨੇ ਉੱਥੇ ਬੱਚੇ ਨੇ ਜਿੰਨੇ ਵੀ ਉੱਥੇ ਸਿੱਖਦੇ ਨੇ ਉਹ ਮੈਨੂੰ ਸਾਰੇ ਐਪਰੀਸ਼ੀਏਟ ਕਰਦੇ ਨੇ ਵੀ ਹਾਂ ਯਾਰ ਰਾਜਵੀਰ ਵਧੀਆ ਗਾਉਂਦਾ ਅੱਗੇ ਵੀ ਤੂੰ ਜਾਏਗਾ ਤੇ ਉਹ ਮੇਰੇ ਲਈ ਦੁਆਵਾਂ ਮੰਗਦੇ ਨੇ ਸਾਡੀ ਇਹ ਟੀਮ ਉਹ ਹੀ ਮੈਨੂੰ ਐਪਰੀਸ਼ੀਏਟ ਕਰਦੇ ਨੇ ਐਪਰੀਸ਼ੀਏਟ ਵਧੀਆ ਕਰਦੇ ਨੇ ਉਹ ਮੈਨੂੰ ਪੂਰਾ ਮਤਲਬ ਪ੍ਰਮੋਟ ਕਰਦੇ ਨੇ ਵੀ ਹਾਂ ਯਾਰ ਸਾਡਾ ਰਾਜਵੀਰ ਹੈ ਅੱਛਾ ਹਾਂਜੀ ਇਹ ਕਹਿੰਦੇ ਆ ਫਿਰ ਵੀ ਸਾਡਾ ਰਾਜਵੀਰ ਆ ਭਾਈ ਅਸੀਂ ਉਸ ਅਕੈਡਮੀ ਦੇ ਆ ਰਾਜਵੀਰ ਹੁਣ ਜੇ ਮੈਂ ਇੱਕ ਸਿਹਰੇ ਦੀ ਗੱਲ ਕਰਾਂ ਤਾਂ ਵੀ ਕਿਹੜਾ ਬੰਦਾ ਕਿਸ ਬੰਦੇ ਨੂੰ ਇਨਸਾਨ ਨੂੰ ਜਾਂ ਕਿੰਨੇ ਇਨਸਾਨਾਂ ਦੇ ਸਿਹਰਾ ਤੁਸੀਂ ਮੰਨਦੇ ਹੋ ਵੀ ਜਿਹੜਾ ਤੁਸੀਂ ਅੱਜ ਦੀ ਕਾਮਯਾਬੀ ਦਾ ਸਿਹਰਾ ਤੁਹਾਡਾ ਸਿਹਰਾ ਜੀ ਤਿੰਨ ਜਾਣਾਂ ਦੇ ਬਣੂਗਾ ਜੀ ਮੈਂ ਇੱਕ ਤਾਂ ਜੀ ਮੇਰੇ ਉਸਤਾਦ ਜੀ ਇਹਨਾਂ ਨੇ ਮੈਨੂੰ ਸਿਖਾਇਆ ਦੂਜੇ ਮੇਰੇ ਡੈਡੀ ਜੀ ਜਿਹੜੇ ਮੈਨੂੰ ਮੇਰੇ ਉਸਤਾਦ ਜੀ ਕੋਲ ਲੈ ਕੇ ਆਏ ਜੇ ਮੇਰੇ ਉਸਤਾਦ ਜੀ ਮਤਲਬ ਮੇਰੇ ਉਸਤਾਦ ਜੀ ਨਾ ਸਿਖਾਉਂਦੇ ਸ਼ਾਇਦ ਮੈਂ ਇੱਥੇ ਤੱਕ ਨਾ ਆਉਂਦਾ ਜੇ ਮੇਰੇ ਡੈਡੀ ਮੇਰੇ ਉਸਤਾਦ ਜੀ ਕੋਲ ਨਾ ਸਿੱਖ ਲੈ ਕੇ ਆਉਂਦੇ ਤਾਂ ਮੈਂ ਤਾਂ ਵੀ ਇੱਥੇ ਤੱਕ ਨਹੀਂ ਆ ਸਕਦਾ ਸੀ ਕਿਉਂਕਿ ਦੋਨਾਂ ਨੇ ਮੇਰੀ ਜ਼ਿੰਦਗੀ 'ਚ ਬਹੁਤ ਵੱਡਾ ਯੋਗਦਾਨ ਥਰਡ ਪਰਸਨ ਨੇ ਮੇਰੀ ਲਾਈਫ ਦੇ ਜਿਹਨਾਂ ਦਾ ਮੈਂ ਜਿੰਨਾ ਵੀ ਆਭਾਰ ਹੋ ਸਕਦਾ ਜਿੰਨਾ ਵੀ ਮੈਂ ਥੈਂਕਫੁਲ ਹੋ ਸਕਦਾ ਓਨਾ ਘੱਟ ਹੈ ਜੀ ਸਚਿਨ ਸਰ ਜਿਨ੍ਹਾਂ ਨੇ ਮੇਰਾ ਗਾਣਾ ਕਰਾਇਆ ਜੀ ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਸ਼ੁਕਰੀਆ ਅਦਾ ਕਰਦਾ ਕਿਉਂਕਿ ਜੇ ਨਾ ਗਾਣਾ ਕਰਾਉਂਦੇ ਫਿਰ ਕੀ ਬਣਨਾ ਸੀ ਮੇਰਾ ਰਾਜਵੀਰ ਹੁਣ ਇਹ ਆ ਵੀ ਕਹਿੰਦੇ ਜਦੋਂ ਸਫ਼ਰ ਤੋਰਦੇ ਆ ਨਾ ਔਕੜਾਂ ਬਹੁਤ ਆਉਂਦੀਆਂ ਬਹੁਤ ਔਕੜਾਂ ਆਉਂਦੀਆਂ ਕਿਉਂਕਿ ਸਫ਼ਰ ਕੋਈ ਵੀ ਤੁਰਨਾ ਬਹੁਤ ਬਿਲਕੁਲ ਸਭ ਤੋਂ ਵੱਡੀਆਂ ਔਕੜਾਂ ਰਾਜਵੀਰ ਨੂੰ ਕਿਹੜੀਆਂ ਲੱਗੀਆਂ ਵੀ ਇਸ ਸਫ਼ਰ ਦੇ ਵਿੱਚ ਮੈਨੂੰ ਇਹ ਔਕੜਾਂ ਸਭ ਤੋਂ ਔਖੀਆਂ ਲੱਗੀਆਂ ਔਕੜਾ ਜੀ ਜਿਹੜਾ ਜਦੋਂ ਮੈਂ ਕਲਾਸਮੇਟ ਗਾਣਾ ਸ਼ੁਰੂ ਕੀਤਾ ਸੀ ਨਾ ਜੀ ਜਿਹੜਾ ਉੱਥੇ ਮਤਲਬ ਇੱਕ ਲਾਈਨ ਸ਼ਬਦ ਆਉਂਦਾ ਗੋਲੀ ਗੋਲੀ ਹੁਣ ਤਾਂ ਵੈਸੇ ਮੈਂ ਸਹੀ ਕਰ ਰਿਹਾ ਜਦੋਂ ਮੈਂ ਮਤਲਬ ਇਹਦੀ ਤਿਆਰੀ ਕਰਨ ਲੱਗਿਆ ਪ੍ਰੈਕਟਿਸ ਕਰਨ ਲੱਗਿਆ ਉਦੋਂ ਮੈਂ ਗੋਲੀ ਕਹਿੰਦਾ ਸੀ ਅੱਛਾ ਬੜੀ ਮਾਰ ਖਾਧੀ ਉਸਤਾਦ ਨੂੰ ਮੇਰੇ ਉਸਤਾਦ ਜੀ ਮੇਰੇ ਤੋਂ ਉਸਤਾਦ ਜੀ ਤੋਂ ਜਦੋਂ ਮੈਂ ਕਹਿੰਦਾ ਸੀ ਚੰਨਾ ਆ ਗਈਆਂ ਕਲਾਸ ਮੈਟ ਮੇਰੀਆਂ ਫਿਰ ਏਦਾਂ ਸੀ ਕੱਲੀ ਦੇ ਭਾਵੇਂ ਗੋਲੀ ਮਾਰਦੀ ਅੱਛਾ ਹਿੰਦੀ ਵਾਲਾ ਲਫ਼ਜ਼ ਨਿਕਲ ਜਾਂਦਾ ਹਾਂ ਹਿੰਦੀ ਵਾਲਾ ਲੱਗ ਜਾਂਦਾ ਸੀਗਾ ਉਹ ਬੜਾ ਬੜੀ ਮਾਰ ਖਾਧੀ ਇਹ ਗੱਲ ਪਿੱਛੇ ਮੈਂ ਡੰਡੇ ਪੈਂਦੇ ਸੀ ਮੇਰੇ ਅੱਛਾ ਫਿਰ ਵੀ ਸਹੀ ਆ ਗਿਆ ਉਸਤਾਦ ਦੀ ਮਾਰ ਤੋਂ ਹੀ ਸਹੀ ਹੁੰਦਾ ਨਾ ਜੀ ਹਰੇਕ ਚੀਜ਼ ਬਿਲਕੁਲ ਹਾਂਜੀ ਤੇ ਹੁਣ ਦੀ ਜੇ ਮੈਂ ਗੱਲ ਕਰਾਂ ਤਾਂ ਹੁਣ ਅੱਗੇ ਦਾ ਸਫ਼ਰ ਕੋਈ ਅੱਗੇ ਨਵਾਂ ਗਾਣਾ ਵੀ ਕੋਈ ਆ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਬਿਲਕੁਲ ਬਿਲਕੁਲ ਚਲੋ ਉਹ ਗੀਤ ਵੀ ਤੁਹਾਡਾ ਦੇਖਣ ਵਾਲੇ ਜਿਹੜੇ ਦਰਸ਼ਕ ਨੇ ਬਹੁਤ ਜ਼ਿਆਦਾ ਪਸੰਦ ਕਰਨਗੇ ਪਰ ਇੱਕ ਧਾਰਮਿਕ ਗੀਤ ਸੁਣਾਓ ਆਪਾਂ ਫਿਰ ਨਾਲ ਦੀ ਨਾਲ ਸਮਾਪਤੀ ਵੱਲ ਵੀ ਆਵਾਂਗੇ ਜੀ ਬਿਲਕੁਲ ਜੀ ਬੋ ਮੇਰਿਆ ਮੌਲਾ ਬੋ ਮੇਰਿਆ ਮੌਲਾ ਤੇਰੇ ਕੈਸੇ ਰੰਗ ਨੇ ਆ ਰਹੇ ਕਈ ਨਖਰਿਆਂ ਦੇ ਨਾਲ ਖਾਂਦੇ ਕਈ ਉੱਠੇ ਮਰਨ ਵਿਚਾਰੇ ਬੋ ਮੇਰਿਆ ਮੌਲਾ ਬੋ ਮੇਰਿਆ ਮੌਲਾ ਬੋ ਮੇਰਿਆ ਮੌਲਾ ਜਿਹਨੂੰ ਮਿੱਟੀ ਦੇ ਨਾਲ ਮਿੱਟੀ ਹੋ ਕੇ ਇੱਕ ਡੰਗ ਨੀ ਜੁੜਦੀ ਰੋਟੀ ਉਹਦੇ ਹੀ ਖੂਨ ਪਸੀਨੇ ਤੋਂ ਇੱਕ ਠੱਗ ਬਣਾਉਂਦਾ ਕੋਠੀ ਜਿਹਨੂੰ ਮਿੱਟੀ ਦੇ ਨਾਲ ਮਿੱਟੀ ਹੋ ਕੇ ਇੱਕ ਡੰਗ ਨੀ ਜੁੜਦੀ ਰੋਟੀ ਉਹਦੇ ਹੀ ਖੂਨ ਪਸੀਨੇ ਤੋਂ ਇੱਕ ਠੱਗ ਬਣਾਉਂਦਾ ਕੋਠੀ ਸੱਚਾ ਚੁੱਪੇ ਤਾਈਓ ਮਾੜਾ ਚੁੱਪੇ ਤਾਈਓ ਮਾੜਾ ਉਹ ਕੰਜਰ ਮਾਰੇ ਲਲਕਾਰੇ ਕਈ ਨਖਰਿਆਂ ਦੇ ਨਾਲ ਖਾਂਦੇ ਕਈ ਭੁੱਖੇ ਮਰਨ ਵਿਚਾਰੇ ਵੋ ਮੇਰਿਆ ਮੌਲਾ ਵੋ ਮੇਰਿਆ ਮੌਲਾ ਵਾ ਮੇਰਿਆ ਮੌਲਾ ਆਪਾਂ ਸਮਾਪਤੀ ਵੱਲ ਆਉਣੇ ਆ ਰਾਜਵੀਰ ਆਪਦੇ ਦੋਸਤ ਮਿੱਤਰ ਹੈ ਜਿਹੜੇ ਹੋਰ ਵੀ ਬਹੁਤ ਸਾਰੇ ਲੋਕ ਹੈ ਜਿਹੜੇ ਤੁਹਾਡੇ ਨਾਲ ਸੰਗੀਤ ਦੇ ਵਿੱਚ ਕਹਿੰਦੇ ਹੋਣੇ ਯਾਰ ਮੈਂ ਵੀ ਹੁਣ ਗਾਉਣਾ ਸਿੱਖਣਾ ਮੈਂ ਵੀ ਇਸ ਫੀਲਡ ਦੇ ਵਿੱਚ ਆਉਣਾ ਤਾਂ ਉਹਨਾਂ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਆਉਣ ਇਸ ਪਾਸੇ ਕਿਉਂਕਿ ਬਹੁਤ ਸਾਰਾ ਹਰ ਬੰਦੇ ਦੇ ਦਿਲ ਦੇ ਵਿੱਚ ਹੁੰਦਾ ਯਾਰ ਵੀ ਮੈਂ ਵੀ ਕਿਉਂਕਿ ਦੇਖ ਕੇ ਬਹੁਤ ਲੱਗੇ ਹੋਣੇ ਲੱਗੇ ਹੋਰ ਬਿਲਕੁਲ ਅਕੈਡਮੀ ਚ ਬਹੁਤ ਲੱਗੇ ਨੇ ਕੀ ਕਹਿਣਾ ਚਾਹੁੰਦੇ ਵੀ ਕਿਸ ਤਰ੍ਹਾਂ ਇਸ ਪਾਸੇ ਕਿਉਂਕਿ ਕਿੰਨੀ ਕੁ ਲਗਨ ਮਿਹਨਤ ਕਿੰਨੀ ਕੁ ਲੱਗੀ ਰਾਜਵੀਰ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਤਾਂ ਹੁਣ ਰਾਜਵੀਰ ਦੀ ਕਹਿ ਸਕਦੇ ਆ ਕਾਮਯਾਬੀ ਜ਼ਰੂਰ ਵੇਖੀ ਉਹਦਾ ਪਿਛਲਾ ਸਟਰਗਲ ਨਹੀਂ ਦੇਖਿਆ ਹਾਂਜੀ ਕਿੰਨੇ ਸਾਲਾਂ ਦਾ ਸਟਰਗਲ ਹੈ ਫਿਰ ਇਹ 5 ਸਾਲ ਦਾ ਜੀ ਅੱਛਾ 5 ਸਾਲ ਲਗਾਤਾਰ ਮਿਹਨਤ ਕੀਤੀ ਹੈ ਹਾਂਜੀ ਬਿਲਕੁਲ ਪੂਰੀ ਬਿਲਕੁਲ ਡਟ ਕੇ ਹਾਂਜੀ ਤੇ ਰਿਆਜ਼ ਕਿੰਨਾ ਟਾਈਮ ਕਰਦਾ ਰਾਜਵੀਰ ਅੱਜ ਰਿਆਜ਼
ਆਪਾਂ ਕਹਿ ਦਈਏ ਜੀ ਢਾਈ ਦੋ ਘੰਟੇ ਦੋ ਸਵੇਰੇ ਕੇ ਸ਼ਾਮ ਦੋ ਢਾਈ ਅਈ ਜਦੋਂ ਮਤਲਬ ਜੀ ਕਰਦਾ ਨਾ ਆਪਾਂ ਚੱਕ ਹੀ ਲੈਂਦੇ ਤੇ ਮੋਬਾਈਲ ਕਿੰਨਾ ਟਾਈਮ ਚਲਾਉਂਦਾ ਮੋਬਾਈਲ ਤਾਂ ਹੁਣ ਥੋੜਾ ਜਿਹਾ ਜ਼ਿਆਦਾ ਹੋ ਗਿਆ ਕਿਉਂਕਿ ਰੀਲਾ ਰੁਲਾ ਜਿਹੜੇ ਟੈਗ ਹੁੰਦੇ ਨੇ ਜੀ ਉਹਨਾਂ ਨੂੰ ਵੀ ਕਲੈਬਰੇਟ ਕਰਨਾ ਪੈਂਦਾ ਥੋੜਾ ਜਿਹਾ ਹੁਣ ਮੈਨੇਜਮੈਂਟ ਕਰਨੀ ਪੈਂਦੀ ਹੈ ਜੀ ਅੱਛਾ ਹਾਂਜੀ ਰਾਜਵੀਰ ਜਦੋਂ ਤੁਹਾਡੀਆਂ ਰੀਲਾਂ ਮਤਲਬ ਬਹੁਤ ਸਾਰੇ ਲੋਕਾਂ ਦੀਆਂ ਤੁਹਾਡੇ ਕੋਲ ਰੀਲਾਂ ਬਣ ਕੇ ਆਈਆਂ ਤਾਂ ਕਿੰਨਾ ਲੱਗਿਆ ਚੰਗਾ ਯਾਰ ਵੀ ਮੈਨੂੰ ਤਾਂ ਹਜ਼ਾਰਾਂ ਕਰੋੜਾਂ ਲੋਕ ਪਸੰਦ ਕਰਨ ਲੱਗੇ ਖੁਸ਼ੀ ਤਾਂ ਹੁੰਦੀ ਹੋਈ ਹੈ ਜੀ ਹਰੇਕ ਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਕੁਛ ਨੀ ਸੀ ਹੁਣ ਪੰਜਾਬ ਮਤਲਬ ਜਿਹੜੇ ਪੰਜਾਬ ਆ ਉੱਥੇ ਸਾਰੇ ਵਾਸੀ ਜਾਣਦੇ ਨੇ ਮੈਨੂੰ ਇਹ ਗੱਲ ਦਾ ਕੋਈ ਹੰਕਾਰ ਨੀ ਹੁੰਦਾ ਜੀ ਹਨਾ ਆਪਾਂ ਕਰ ਵੀ ਨੀ ਸਕਦੇ ਕਿਉਂਕਿ ਹੁਣ ਆਪਾਂ ਕੁਛ ਵੀ ਨੀ ਹੈਗੇ ਲੋਕਾਂ ਦੇ ਹੱਥ ਡੋਰ ਆ ਜੀ ਆਪਣੀ ਅੱਛਾ ਰਾਜਵੀਰ ਵੱਡੇ ਸਿੰਗਰ ਵਾਲੀ ਗੱਲ ਕਰਨ ਲੱਗ ਗਿਆ ਲੋਕਾਂ ਦੇ ਹੱਥੀ ਡੋਰ ਹੈ ਰਾਜਵੀਰ ਦੀ ਚਲੋ ਰਾਜਵੀਰ ਜਾਂਦੇ ਜਾਂਦੇ ਆਪਾਂ ਹੁਣ ਇੱਕ ਗੀਤ ਜਿਹੜਾ ਤੁਹਾਡੀ ਬਿਲਕੁਲ ਰੂਹ ਦੇ ਨੇੜੇ ਹੋਵੇ ਜਿਹੜਾ ਅਕਸਰ ਰਾਜਵੀਰ ਤੁਰਿਆ ਫਿਰਦਾ ਵੀ ਗਾਉਂਦਾ ਹੋਵੇ ਉਹ ਗੀਤ ਸੁਣਾ ਕੇ ਤੇ ਆਪਾਂ ਸਮਾਪਤੀ ਵੱਲ ਜੀ ਰਾਜਵੀਰ ਰਾਜਵੀਰ ਹੁਣ ਕਹਿੰਦੇ ਵੀ ਉਹ ਭੱਜਣ ਨੂੰ ਉਸ ਰਾਹਾਂ ਦੇ ਉੱਪਰ ਤਿਆਰ ਹੈ ਤੇ ਅਸੀਂ ਵੀ ਆਸ ਕਰਦੇ ਹਾਂ ਵੀ ਰਾਜਵੀਰ ਬੁਲੰਦੀਆਂ ਨੂੰ ਛੋਹੇ ਤੇ ਰਾਜਵੀਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਉੱਪਰ ਆਪਣੇ ਸਰੋਤਿਆਂ ਦੇ ਦਿਲਾਂ ਦੇ ਉੱਪਰ ਰਾਜ ਕਰੇ ਇਹ ਰਾਜਵੀਰ ਉਹ ਰਾਜਵੀਰ ਹੈ ਜਿਹੜਾ ਲੋਕਾਂ ਦੇ ਦਿਲਾਂ ਦੇ ਉੱਪਰ ਇਸ ਟਾਈਮ ਰਾਜ ਕਰ ਰਿਹਾ ਉਹਨਾਂ ਸਰੋਤਿਆਂ ਦੇ ਦਿਲਾਂ ਦੇ ਉੱਪਰ ਰਾਜ ਕਰ ਰਿਹਾ ਆਪਣੇ ਗੀਤਾਂ ਦੇ ਰਾਹੀਂ ਜੇ ਸਭ ਤੋਂ ਵੱਡੀ ਗੱਲ ਕਰੀਏ ਤਾਂ ਇੱਕ ਗੀਤ ਜਿਹੜਾ ਉਹ ਗੀਤ ਸੀ ਜਿਸ ਨੂੰ ਕਹਿੰਦੇ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਇਹ ਗੀਤ ਹੈ ਜਿਹੜਾ ਪਹਿਲਾਂ ਆਇਆ ਤਾਂ ਉਸ ਤੋਂ ਬਾਅਦ ਦੁਬਾਰਾ ਉਹਦਾ ਰੀਮੇਕ ਮੈਂ ਕਹਿ ਸਕਦਾ ਰਿਵਰਥ ਕਹਿ ਸਕਦਾ ਵੀ ਦੁਬਾਰਾ ਉਹ ਗੀਤ ਗਾਇਆ ਗਿਆ ਪਰ ਜੇ ਇਸ ਗੀਤ ਦੀ ਗੱਲ ਕਰੀਏ ਤਾਂ ਇਸ ਗੀਤ ਦੇ ਜਿਹੜੇ ਬੋਲ ਅੱਜ ਵੀ ਉਹ ਦੁਬਾਰਾ ਜਿਉਂਦੇ ਕਰ ਦਿੱਤੇ ਰਾਜਵੀਰ ਨੇ ਤੇ ਹੁਣ ਸਾਨੂੰ ਦਿਓ ਇਜਾਜ਼ਤ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ ਤੁਹਾਡਾ ਆਪਣਾ ਤੁਹਾਡੇ ਲਈ ਸਤਿ ਸ਼੍ਰੀ ਅਕਾਲ ਜੀ